ਫਾਜ਼ਿਲਕਾ 'ਚ ਜੰਗਲਾਤ ਵਰਕਰ ਯੂਨੀਅਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸਥਾਨਕ ਵਿਧਾਇਕ ਅਤੇ ਜੰਗਲਾਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਦੇ ਖਿਲਾਫ ਰੋਸ ਰੈਲੀ ਕੱਢੀ। ਇਸ ਰੈਲੀ 'ਚ ਸੂਬੇ ਭਰ ਤੋਂ ਜੰਗਲਾਤ ਮਹਿਕਮੇ 'ਚ ਕੰਮ ਕਰਦੇ ਵਰਕਰਾਂ ਨੇ ਹਿੱਸਾ ਲਿਆ। ਇਹਨਾਂ ਵਰਕਰਾਂ ਨੇ ਪੂਰੇ ਸ਼ਹਿਰ 'ਚ ਰੈਲੀ ਕੱਢੀ ਅਤੇ ਜੰਗਲਾਤ ਮੰਤਰੀ ਨੂੰ ਉਹਨਾਂ ਦੀਆਂ ਹੱਕੀ ਮੰਗਾਂ ਮੰਨਣ ਦੇ ਲਈ ਕਿਹਾ। ਇਹਨਾਂ ਵਰਕਰਾਂ ਦਾ ਰੋਸ ਹੈ ਕਿ ਉਹਨਾਂ ਨੂੰ ਕਈ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ ਅਤੇ ਮੰਤਰੀ ਦੇ ਨਾਲ ਗੱਲਬਾਤ ਤੋਂ ਬਾਅਦ ਵੀ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਸੰਘਰਸ਼ ਤੇਜ਼ ਕਰਨ ਲਈ ਮਜਬੂਰ ਹੋ ਜਾਣਗੇ। ਇਹ ਸਾਡੀਆਂ ਮੰਗਾਂ ਸੀਗੀਆਂ, ਤੂੰ ਇੰਨੀ ਤਰੀਕ ਨੂੰ ਮੰਨਿਆ ਸੀ ਪਰ ਮੰਨ ਕੇ ਲਾਗੂ ਨਹੀਂ ਕੀਤੀਆਂ, ਅਤੇ ਜਿਹਦੇ ਲਈ ਜਥੇਬੰਦੀ ਦੁਬਾਰਾ ਮੀਟਿੰਗ ਦੇ ਸਮੇਂ ਦੀ ਮੰਗ ਕਰਦੀ ਆ, ਪਰ ਉਹਦੇ ਵੱਲੋਂ ਕੋਈ ਮੀਟਿੰਗ ਦਾ ਸਮਾਂ ਨਹੀਂ ਦਿੱਤਾ। ਉਸ ਤੋਂ ਬਾਅਦ ਜੰਗਲਾਤ ਵਰਕਰ ਯੂਨੀਅਨ ਵੱਲੋਂ ਉਹਨੂੰ ਯਾਦ ਪੱਤਰ ਦਿੱਤਾ ਗਿਆ, ਪਰ ਉਹਦੇ ਬਾਅਦ ਫਿਰ ਵੀ ਕੋਈ ਜਵਾਬ ਨਹੀਂ, ਔਰ 10 ਦਿਨਾਂ ਬਾਅਦ ਉਹਨੂੰ ਚੇਤਾਵਨੀ ਪੱਤਰ ਦਿੱਤਾ ਗਿਆ, ਉਹ ਚੇਤਾਵਨੀ ਪੱਤਰ ਦਾ ਵੀ ਜਿਹੜਾ ਕੋਈ ਜਵਾਬ ਨਹੀਂ ਦਿੱਤਾ। ਫਿਰ ਉਹਨੂੰ 10 ਦਿਨਾਂ ਬਾਅਦ ਆਪਣੀ ਜੰਗਲਾਤ ਵਰਕਰ ਯੂਨੀਅਨ ਪੰਜਾਬ ਦੀ ਮੀਟਿੰਗ ਕਰਕੇ ਇੱਕ ਅਸੀਂ ਧਰਨੇ ਦਾ ਨੋਟਿਸ ਦਿੱਤਾ 14 ਤਰੀਕ ਦਾ, ਜਿਹੜਾ ਅਸੀਂ ਅੱਜ ਕਰ ਰਹੇ ਹਾਂ, ਔਰ ਮੰਤਰੀ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਜੋ ਅਸੀਂ ਕਰਕੇ ਗਏ ਹਾਂ ਇਹ ਚੁੱਪ ਕਰਕੇ ਨਹੀਂ ਬੈਠਾਂਗੇ। ਜੇਕਰ ਉਹ ਮੰਤਰੀ ਜੀ ਨੇ ਜੰਗਲਾਤ ਵਰਕਰ ਯੂਨੀਅਨ ਦੀਆਂ ਜਿਹੜੀਆਂ ਮੰਨੀਆਂ ਮੰਗਾਂ ਲਾਗੂ ਕਰਨ ਦੇ ਲਈ ਮੀਟਿੰਗ ਦਾ ਸਮਾਂ ਨਾ ਦਿੱਤਾ, ਤਾਂ ਇਹ ਜੰਗਲਾਤ ਵਰਕਰ ਯੂਨੀਅਨ ਪੰਜਾਬ ਦੇ ਜਿਹੜੇ ਸਮੂਹ ਮੰਡਲਾਂ ਦੇ ਵਿੱਚ ਉਹ ਕੰਮ ਬੰਦ ਕਰ ਦੇਵੇਗੀ। ਅਸੀਂ ਤੀਕਸ਼ਣ ਸੂਦ ਦੇ ਖਿਲਾਫ ਹੁਸ਼ਿਆਰਪੁਰ 'ਚ ਰੈਲੀ ਕੀਤੀ, ਜਿਹਦੀ ਬਦੌਲਤ ਪਿਛਲੇ ਸਮੇਂ 'ਤੇ ਜੰਗਲਾਤ ਵਰਕਰ ਯੂਨੀਅਨ ਜਿਹੜੀ ਹੈ ਉਹਨਾਂ ਨੇ ਡੇਲੀ ਵੇਜ ਕਾਮੇ ਪੱਕੇ ਕਰਨ ਸਫਲਤਾ ਕੀਤੀ। ਅੱਜ ਮਤਲਬ ਵਾਅਦਾ ਕਰਕੇ ਮਤਲਬ ਕਾਮੇ ਪੱਕੇ ਨਹੀਂ ਕੀਤੇ ਜਾ ਰਹੇ, ਜੇ ਉਹਨਾਂ ਨੇ ਪੱਕੇ ਨਾ ਕੀਤੇ ਤਾਂ ਇਹ ਨਾ ਮਿਲਵਰਤਨ ਲਹਿਰ ਜਿਹੜੀ ਹੈ, ਅਸੀਂ ਉਸ ਚਾਹੁੰਦੇ ਹਾਂ ਅਸੀਂ ਹਰਾ ਭਰਾ ਪੰਜਾਬ ਹੋਵੇ, ਅਸੀਂ ਚਾਹੁੰਦੇ ਹਾਂ ਇੱਥੇ ਬੂਟੇ ਹੋਰ ਲਾਏ ਜਾਣ, ਪਰ ਜੇ ਪੰਜਾਬ ਦੇ ਉਹਨਾਂ ਕੱਚੇ ਕਾਮਿਆਂ ਨੂੰ ਪੱਕੇ ਕਰਨ ਵਾਸਤੇ ਸਰਕਾਰ ਸੋਚ ਨਹੀਂ ਸਕਦੀ ਤਾਂ ਸਾਨੂੰ ਬਾਈਕਾਟ ਵਾਲੇ ਪਾਸੇ ਨੂੰ ਜਾਣਾ ਪੈਣਾ ਹੈ, ਔਰ ਮੰਤਰੀ ਦੇ ਖਿਲਾਫ ਸੰਘਰਸ਼ ਜਿਹੜਾ ਹੈ ਹੋਰ ਤਿੱਖਾ ਕਰਨਾ ਪੈਣਾ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦੇਖਾਂਗੇ ਯੂਟਿਊਬ ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।